واعظ بوده امام زمان رب اشرح لي صدري ويسر لي امري واعظ بوده امام زمان اللهم كل ولي قال حجت بن الحسن الله امين صلواتك عليهم وعلى ابائه في هذه الساعات وفي كل ساعات من ساعة الليل والنهار ولي معفر ومكائد ومناصر حتى تسكن مباركة يا رب محمد وعلى محمد واجل فرج آل محمد اللهم صل على محمد وعلى محمد خان وعلى عصمت الصلوات فرش آلی قبول کے واسطے محبت بھری صلوات جو آل محمد زینت بلند بلند تر صلوات نعرہ تکبیر ماشاءاللہ بے جی اسا بولو نعرہ تکبیر نعرہ رسالت نعرہ رسالت نعرہ حیدری حیدری عزت سادات سلوات اس علاقے کی شفا دعا ہے محمد وآل محمد رضوان دی تواری ڈیوٹی قبول فرماویں مولا اس بارگاہ نو آباد و شاد رکھے مولا اے کائنات اس پوری نگری نو آباد رکھے ماں حسین بادشاہ دی زندگی تانوں کہندا محتاج نہ کرے علی بادشاہ دی عزت دار دی سارے تواڈے تے راضی ہوں بانیاں دے اسرے مرو مدارام مولا انہاں دی زندگی دراز فرماویں اساں سید وی انہاں دے ممنون ہیں پیر پیراں دا اے ذکر جاری جو ساری رہے نال ایک دور ہے مولا کائنات ساری ماں بہن نے چادر محفوظ دشمنان نے آل محمد دا خاتمہ ہوئے آمینہ کو بچارے امام زمانہ دا ظہور ہوئے ایک سلوات ایسی کرو توحید راضی ہو جائے چار لائنہ تم ذکر دی ابتدا کرن لگا ولی نے کتنا انوکھا ولی بنایا ہے میں بسم اللہ کروں تواڈی زندگی ہون جیندے رہو یا ہستے رہو ربائے سوانی ہے تو دل ٹھر بس ولی نے کتنا انوکھا ولی بنایا ہے جو چاہتے تھے محمد وہی بنایا ہے اور یہ دیکھ دیکھ کے اکثر ہیں سوچتے ہم لوگ وہ آپ کیسا ہے جس نے علی بنایا ہے کیا بات ہے سائی چاول علی بیدار ہونا اچھا شایان علی مولا بن پاک ان سے جڑے بے اولاد ہیں مولا زندگی علی پتر جنہیں بیمار ہیں مولا صحت کل یہ تھا کوئی بندہ ہے تو خالی جاوے وہ آپ کیسا ہے جس نے علی اچھا مومن ایک ادادار ہے وہ دی بیٹی بیمار ہے مولا انہوں صحت سے رہے خاروں میں ولایت کی کلی ڈھونڈ رہے ہو علیہ لگا تھیا عزت توحید کا سمے علی نہیں تو کچھ بھی گلا ہی ختم سن میرے گرو شیعہ دے پہلے امام دی سنیاں دے چوتھے یار دی شان خاروں میں ولایت کی کلی ڈھونڈ رہے جلدی بگیا میرے پتروں زندگی دراز ہو گئی تھوڑی تو ساتھ میں تو بڑے ہوتے ایک کے پتر ہی سمجھ سکتا خاروں میں ولایت کی کلی ڈھونڈ بہت زندگی دراز ہو گئی جلدی آئے کرو نا تھوڑا جو
غاروں میں ولایت کی کلی ڈھونڈ رہے ہو، جنت کی سقیفہ میں گلی ڈھونڈ رہے ہو، ملنا ہے اگر اس سے تو معراج پٹا ہو، تم لوگ کتابوں میں علی ڈھونڈ رہے ہو۔ کیا بات ہے، تم لوگ کتابوں میں علی۔ چلو ایک اور بھائی یاد ہے، حیدر علی ولایت تو ہی بتلا ہے منافق، منافق نہ جان دے اتنے منافق آ ہی نہیں سکتے، منافق کی ضرورت ہی نہیں جو ذکر آ رہے محمد ٹپے۔ حیدر کی ولایت تو ہی بتلا ہے منافق، دریا نہیں دیتی کہ سفینے نہیں دیتی، دریا نہیں دیتی کہ سفینے نہیں دیتی، اول تو لے کے آخر تک اتنے موالی بیٹھے ہوتے، دریا نہیں دیتی کہ سفینے نہیں دیتی۔ سائی چاون اللہ ایک بار دو بار نہیں، ایک بار جو کر لیتا ہے حیدر سے عداوت، لعنت اسے پھر چین سے جینے نہیں دیتی۔ عزت علی بادشاہ تے سن جی سال بعد یار ربی اللہ ان شاء اللہ سلام ہے میری ڈیوٹی زندگی دے کی ملاقات ہو سکے۔ ہن ہے اجازت میں بادشاہ دا ذکر شروع کروں، جدا بڑا پنڈال ہے جدا بڑا مجمع ہے، یہ وڈی سلوات چاہیے۔ سمجھ گیا جو میں کیوں پڑھ
ਜਦਾਂ ਲੁੜ ਪੈ ਦਰਿਆ ਦੇ ਮਾਂ ਸਦਕ ਮੰਗੇ ਪਰਦੇਸੀ ਬਚਣੇ ਸਾਡਾ ਪੁੱਤਰਾਂ ਦਾ ਦੁੱਖ ਨਾ ਮਾਂ ਸਦਕ ਬਣੇ ਪਰਦੇਸੀ ਬਚਣੇ ਆਏ ਮੈਂ ਹੁਸੈਨ ਦੀ ਮਾਂ ਬੀਬੀਆਂ ਜੀ ਮੈਂ ਦਖਮੀਆਂ ਦਫਨਾ ਨਾ ਸੰਗਦੀ ਵਧੀ ਗੁਰਦੀਆਂ ਵਿੱਚ ਸਹਰਾ ਦੇ ਸਹਿਣਾ ਦੀਏ ਤੇਰੀ ਭੇਣ ਦੇ ਪੁੱਤਰ ਤੁਹਾਡੇ ਸਹੀ ਨਹੀਂ ਨਾ ਬੀਬੀਆਂ ਦੀ ਤੇਰੀ ਭੇਣ ਦੇ ਪੁੱਤਰ ਚਾਨਵਾ ਦੀ ਪੁੱਤਰ ਮੈਨੂੰ ਦੱਸਣਾ ਤਿਆਰੀ ਕਰੋ ਮੈਂ ਪੂਰੀ ਜਿਤਨਾ ਪੜ੍ਹਨਾ ਮਸਾਇਲ ਮਿਹਰਬਾਨੀ ਕਰਿਆ ਜਿਸ ਵੇਲੇ ਮੈਂ ਇਸ਼ਾਰਾ ਕਰਾਂ ਤੁਸੀਂ ਬੈਠ ਖੜੇ ਹੋ ਗੰਦੇ ਹੋ ਤਾਰੂ ਆਸ ਜਿਸ ਵੇਲੇ ਮੈਂ ਇਸ਼ਾਰਾ ਕਰਾਂ ਤਾਂ ਫਿਰ ਜਿਸ ਨੂੰ ਕਰ ਕੇ ਮਾਤਰ ਨਹੀਂ ਕਰੇ ਅਦਾਦਾ ਨਹੀਂ ਕਰੇ ਮਗਰ ਮੈਂ ਮੁਕੰਮਲ ਸ਼ਹਾਦ ਮਸ਼ਗੂਲ ਕਰੋਗਾ ਹਰ ਕੈਦੀ ਹਰ ਮੁਜਰਮ ਕੋਈ ਦੇ ਖਾਣੇ ਦੇ ਕੇ ਘਰ ਆ ਹਰ ਗੁਨਾਹਗਾਰ ਕੁੜੇ ਆਇਆ ਇੱਕ ਨੂੰ ਬੇਗੁਨਾਹ ਭੁੱਲ ਗਏ ਵਤਨ ਵਾਲੇ ਕੁੜੇ ਆਇਆ ਡੂਬੇ ਵਤਨ ਭੁੱਲ ਗਏ ਵਾਰਸ ਵਾਲੇ ਕੁੜੇ ਆਇਆ ਡੂਬੇ ਵਾਰਸ ਭੁੱਲ ਗਏ ਇੰਨੇ ਹੀ ਸਮਝੇ ਨੇ ਤਮੇ ਲੜ ਤਬਦੀਲ ਪਿਆ ਕਰੇ ਦਾ ਉਮਤੀਆਂ ਨੂੰ ਦੇ ਆਇਆ ਹੈ ਤੂੰ ਸੈਦ ਭੁੱਲ ਗਏ ਘਰ ਆ ਸੁੱਤਾ ਹੈ ਅੱਖੀ ਬਣ ਨਹੀਂ ਖੁੱਲੀ ਹੋਈ ਇਹਦੇ ਵੇਲੇ ਦੇ ਵਿੱਚ ਇੱਕ ਮਸਤੂਰ ਦਾ ਦੁੱਖਾ ਜਿਹਾ ਵੇਲਾ ਆਵਾਜ਼ ਆਉਂਦੀ ਹੈ ਮਸਤੂਰ ਸੁਗਾੜ ਕੇ ਭੁੱਲਾ ਇਹ ਪਤਾ ਨਾ ਵੀ ਹੈਰਾਨ ਹੋ ਕੇ ਉੱਠਿਆ ਏ ਆਸ ਪਾਸ ਨੂੰ ਨਿਗਾਹ ਨਜ਼ਰ ਕਾਇਸ਼ਾ ਦਿਸ ਮਸਕੂਲਾ ਦਾ ਮੈਂ ਸਮਝਾ ਮੇਰਾ ਖਾਬੋ ਸੀ ਖਿਆਲ ਅਯੋ ਸੋਚ ਮੈਂ ਆ ਕੇ ਸਾਂਭ ਗਿਆ ਦੂਰ ਦਵਾਰ ਮਤਵਾਲਾ ਮਸਕੂਲ ਜਾ ਮੇਰੇ ਬਾਪ ਦਾ ਕਰਮਾ ਛੋੜ ਜਾ ਮੇਰੇ ਸਵਾਲ ਦਾ ਜਵਾਬ ਦੇ ਮਸਕੂਲਾ ਦਾ ਮੈਂ ਤਰੀ ਦਵਾਰੀ ਉੱਠਿਆ ਦੀਦ ਕਰੇ ਨਾ ਨਜ਼ਰ ਕਾਈ ਸਹਿ ਨਹੀਂ ਆਂਦੀ ਮੇਰੇ ਇਮਾਨ ਮੇਰਾ ਨਹੀਂ ਨਿਕਲਿਆ ਬੈਠ ਹਰ ਕਦੇ ਇਮਾਨ ਉਸੇ ਮਸ਼ਕੂਰ ਮਸਤੂਰ ਕੋ ਨਹੀਂ ਦੇਖ ਸਕਦਾ ਜਦ ਦਰਵਾਜ਼ੇ ਤੇ ਨਬੀਆਂ ਦਾ ਸੁਲਤਾਨ ਪਹਾੜਾ ਦੇ ਬਾਹਰ ਖੜਾ ਰਹਿੰਦਾ ਹੈ ਤੀਜੇ ਵਾਰੀ ਮੇਰੀ ਸਹਿ ਜਿਨਾਂ ਦਰਵਾਜ਼ੇ ਵਿੱਚ ਆਦੀ ਹੈ ਮਸ਼ਕੂਰ ਮੈਨੂੰ ਸੁਣਾਣ ਮੈਂ ਮੁਹੰਮਦ ਧੀਆ ਆ ਨਬੀ ਮੈਂ ਖਾਲੀ ਵਲੀ ਤੜਫ ਕੇ ਉੱਠ ਗਿਆ ਏ ਸਮਝ ਗਿਆ ਕੋਈ ਆਮ ਮਸਤੂਸ ਨਹੀਂ ਘਰ ਵਾਲੀ ਨੂੰ ਦੇਖ ਕੇ ਤੇ ਕੌਣ ਗਿੱਲਾ ਦੇਵਣ ਵਾਲੀ ਜ਼ਮੀਨ ਕਿਉਂ ਪਈ ਹਲਦੀ ਏ ਔਰ ਸ਼ਰੀਫਾ ਦੋ ਮਿੰਟ ਦੇ ਬਾਅਦ ਜੀ ਘਰ ਵਾਲੀ ਦੇ ਵਾਲ ਖੁੱਲ ਸਾਰੇ ਪਿੱਤੀਆਂ ਲੜਾਈ ਵਜੀਏ ਪਿੱਤੇ ਦੀ ਵਿਆਦੀ ਰੋ ਰੋ ਕੇ ਦੀ ਮਸ਼ਕੂਰ ਅੱਜ ਤੋਂ ਬਾਅਦ ਮੁਸਲਮਾਨ ਸਦਾ ਛੋੜ ਦੇ ਜਦੋਂ ਕਲਮਾ ਪੜ੍ਹੇ ਉਸ ਕਲਮੇ ਵਾਲੇ ਦੀ ਧੀ ਤੇਰੇ ਵੇਲੇ ਦੀ ਮਿੱਟੀ ਤੇ ਮਾਤਮ ਕੋਈ ਕਰੇ ਆਦੀ ਬੈਠੀ ਲੋਗਾ ਮੇਰੀ ਅੱਖੀਆਂ ਰੁੱਲ ਗਈਆਂ ਆਦੀ ਬੈਠੀ ਮੇਰੇ ਬੱਚੇ ਰੁੱਲ ਗਏ ਕੋਸ਼ਿਸ਼ ਕੀਤੀ ਕਰੋ ਇਹਨਾਂ ਦਿਹਾੜਿਆਂ ਚ ਧਿਆਨ ਨਾ ਲਾ ਕਰੋ ਲਾਖਤ ਦਾ ਸਿਰਫ ਇਸ਼ਾਰਾ ਦੇਖਿਆ ਸਾਡੇ ਮੁਹਤਾਜ ਬਣੇ ਨਾ ਕਰੋ ਘਰ ਵਾਲੀ ਨੂੰ ਦੇਖ ਕੇ ਜਲਦੀ ਕਰ ਉਸ ਮਜ਼ਲੂਮਾਂ ਦੇ ਕਦਮਾਂ ਤੇ ਹੱਥ ਲਾ
حکماک نوکر معافی پہ منگ دے جان کے دلی گھر والے مادا روتی کیوں پی سارا مشکور ادھر دو یتیم قید خانے بکھے تسے سمایا آدھا دوڑ کے لگی من میری شہن دے کرنا تو جھڑ پہ میں دے آکے نوکر معافی پہ منگ دے جان کے نہیں بے بسی تو بھل گیا نوے مہمان آئے جیڑی میرے کول قیدیاں دی فہرست آئی انہاں وچ نہ دنا کوئی نہ میں سمجھا کہ بے دل مل گئے گھر والی تو دیکھ کے تے جلدی کر تو لا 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 برتن وچ کھانے پھاڑ چراغ وچا دے چا تو نہ وچا دے میں سجدہ نو کھانا ہی پیش کرے سا نال معافی منگوں سا گھر والی تو ایک دی مشکور اللہ تعالی دا بطن وچ کھانے کو پوے نایا اج دی رات دوویں بلال لے پاس دے دل خاص سارے اگے دعا کرے سے ماتم کر کے در لے تا مومن دل میں رہ دے وڈا وکھری قید چے شاباش چھوٹا وکھری قید چے بھائی بہن دیکھ کیا دل نکال عمرہ زیادہ کوئی نہیں بڑے دی عمر زیادہ سے زیادہ 6.5 سال ہے تھوڑے سامنے معصوم بچے بیٹھے چھوٹے دی عمر 5.5 سال زیادہ سے زیادہ وقت وقت 4 سال کا بچہ مان لو کھڑے ماواں حوصلے کھانا چایا چراغ چایا چابیاں چاہیے مشکور زندان کا در کھولے عجیب مندر بنیا بڑا برا چھوٹے برا زندان علی دیوار تو متھا دائی بیٹھا آدھا بیٹھا میرے نال بولے منت لا احسان کر
ਜਿਵੇਂ ਮੈਨੂੰ ਜ਼ਿੰਦਾ ਬਦਲਦਾ ਏ ਉਹ ਮੈਨੂੰ ਛੋਟ ਪਿਆ ਜ਼ਿੰਦਾ ਬਦਲਦਾ ਮੈਂ ਦਿਲ ਦੇਖਾਂ ਯਤੀਮ ਕਲੇ ਕਿਉਂ ਬਣਦਾ ਚਾਚਾ ਵਤਨ ਤੋਂ ਟੁਰਿਆ ਦੋਵੇਂ ਪਿਆ ਮਾਂ ਇਕੱਲੀ ਜਾ ਤੇ ਖਿੰਨ ਗਈ ਆਈ ਇੰਦਾਤ ਮੇਰੇ ਹੱਥ ਦਿੱਤਾ ਮੈਂ ਕੁਆ ਗਿਆ ਮੇਰਾ ਲਾਲ ਛੋਟਾ ਪਿਆ ਇਹ ਗੱਲ ਸਮਝਦਾ ਨਹੀਂ ਮੇਰੇ ਦੇ ਸਮੇਂ ਨਹੀਂ ਇਹ ਆਪਣੇ ਹੱਥਾਂ ਨਾਲ ਖੜ ਨਹੀਂ ਕਾ ਸਕਦਾ ਮੈਂ ਆਪ ਖਵੇ ਨਹੀਂ ਇੱਕ ਨੱਚੋ ਨੱਪਾਵਾਂ ਦੀ ਜਹਾਦੀ ਨਲਾਵਾਂ ਦੀ ਜਹਾਦੀ ਕਾਂਡੀ ਗੱਦ ਕੈ ਥਿਆਏ ਵੱਖਰੇ ਵੱਖਰੇ ਦਬਾਰ ਪੁੱਛਦਾ ਵੀਰ ਕਿਵੇਂ ਪਈ ਨਿਭਦੀ ਹੈ ਮੈਂ ਇੱਕ ਵਾਰੀ ਸੱਤ ਮਰਿਆ ਮੈਨੂੰ ਪੰਜ ਵਾਰੀ ਜਵਾਬ ਨਹੀਂ ਦੇਦਾ ਵਾਲਾ ਵੀ ਹੁਣ ਕਿਤੀ ਦੇਰ ਗਈ ਹੈ ਮੈਂ ਸੱਤ ਮਰਿਆ ਮੇਰੇ ਨਾਲ ਬੁਲਾਉਂਦਾ ਨਹੀਂ ਮੈਨੂੰ ਇਹ ਲੱਗਦਾ ਦੀ ਰਾਤ ਮੇਰਾ ਪਿਆ ਜਿੰਦਾ ਵਿੱਚ ਮਰ ਗਿਆ ਮਿਹਰਬਾਨੀ ਕਰ ਮੇਰੇ ਨਾਲ ਤੁਰ ਮੈਂ ਵੇਖਾਂ ਤਾਂ ਸਹੀ ਜੋ ਜ਼ਮੀਨ ਤੇ ਕਿਵੇਂ ਸੁੱਤਾ ਹੋਇਆ ਵੱਡੇ ਸ਼ਾਇਆ ਦੇ ਦਿੰਦਾ ਛੋਟੇ ਸ਼ਾਇਆ ਦੇ ਦਿੱਤਾ ਦਾ ਦਰ ਖੋਲਿਆ ਵੱਡੇ ਬਿਰਾ ਛੋਟੇ ਬਿਰਾ ਦਾ ਮੰਦਰ ਵਿੱਚ ਦੋਵੇਂ ਪੈਰ ਦੋਵੇਂ ਤਲੀਆਂ ਜ਼ਮੀਨ ਤੇ ਟਿਕੀਆਂ ਹੋਈਆਂ ਸਰ ਸੱਜੇ ਦੀ ਮਾਂ ਮਸ਼ਕੂਤ ਦਾਮਨ ਚੱਤਵਾ ਗਲਗ ਬੈਠੇ ਨਮਾਜ਼ ਪੜਦਾ ਮਰ ਗਈ ਮਸ਼ਕੂਰੀ ਆਇਆ ਜਿਵੇਂ ਜਿਗ ਪਾਣੀਆਂ ਦਾ ਨਬਜ਼ ਤੇ ਹੱਥ ਰੱਖਿਆ ਹਵਾ ਦੇ ਸ਼ਰਾ ਦਾ ਕਮਰਾ ਨਹੀਂ ਤੇਰਾ ਬਿਰਾ ਜਾ ਦਿੰਦਾ ਤੂੰ ਬਿਰਾ ਦੇ ਕੋਲ ਮੈਂ ਕੋਈ ਤਬੀਬ ਨਾ ਕੋਈ ਯਕੀਨ ਬਿਨਾ ਸੈਯਦ ਵਾਲੇ ਚਾਚਾ ਮੇਰੇ ਬਿਰਾ ਦੇ ਇਲਾਜ ਹਕੀਮਾਂ ਕੋਲ ਕੋਈ ਇਲਾਜ ਮੈਂ ਦੱਸਣਾ ਮਲ ਤੂੰ ਚੱਕਾ ਜੰਨਤ ਖਿਲਣੀ ਆਈ ਮੈਂ ਜਾਵਾਂ ਕਦਮ ਤੇ ਅਥੜਾ ਤੇ ਦੀ ਸਸਤੀ ਦੱਸਾ ਕਿਹੜਾ ਇਲਾਜ ਸੈਯਦ ਵਾਲੇ ਚਾਚਾ ਮੈਨੂੰ ਸੱਚ ਦੱਸਾ ਤੇਰੀ ਘਰ ਵਾਲੀ ਜ਼ਿੰਦਾ ਹੈ ਹਾ ਸ਼ਹਾਦਾ ਤੁਹਾਡੀ ਬਾਣੀ ਜਿੰਦਾ ਹੈ ਕਈ ਥੀ ਵੀ ਆਈ ਹਾ ਸ਼ਹਾਦਾ ਤੁਹਾਡੀ ਰੂਹ ਬਣ ਗਿਆ ਸੱਜੇ ਤੇਰਾ ਦੀ ਇਹ ਕਿਸਮਤ ਸਭ ਸਾਦੀਆਂ ਵੀ ਡੂੰਡ ਖੜ ਗਈਆਂ ਨੇ ਆਪਣੀ ਘਰ ਵਾਲੀ ਕੁਕਦੀਆਂ ਮਾਂ ਬਣ ਕੇ ਮੈਨੂੰ ਪੁਰਾ ਜਗਾ ਦੇ ਆਪਣੀਆਂ ਤੀਆਂ ਨੂੰ ਗਿੱਦੀਆਂ ਬੇਣੀ ਬਣ ਕੇ ਮੈਨੂੰ ਪੁਰਾ ਜਗਾ ਦੇ ਇੱਕ ਵਾਰੀ ਬੋਲ ਪਿਆ ਤੇਰੀ ਜੰਨਾ ਦਾ ਮੈਂ ਮਾਮਿਨਾ ਮੈਂ ਤੇਰੀਆਂ ਕਨੀਆਂ ਕੁੜੀਆਂ ਸ਼ਹਿਰਾ ਦਾ ਬਿਰਾ ਦੇ ਕੋਲ ਬੈਠਾ ਸਾਰੀ ਚਾਹ ਮਨਾ ਲਿਓ ਆਪ ਰੋਂਦ ਹੋਇਆ ਘਰ ਵੱਲਾ ਹੈ ਘਰ ਵੱਲ ਦੇਖ ਕੇ ਨਹੀਂ ਮਲੀ ਦੇਖ ਕੇ ਲੱਜ ਪਾ ਮੈਨੂੰ ਗੁਜ਼ਰੀਆਂ ਯਾਦ ਨਹੀਂ ਦਿਵੇ ਇਹ ਦੇਖ ਕੇ ਦੀ ਇਹਦਾ ਜਲਦੀ ਕਿਉਂ ਮਰ ਲਾਇਆ ਹੈ ਦੇਖ ਕੇ ਸਾਰੀ ਜ਼ਿੰਦਗੀ ਮੇਰੀ ਖਿਦਮਤ ਕੀਤੀ ਗਈ ਅੱਜ ਦਾ ਬਦਲਾ ਦੇਣਾ ਚਾਹੁੰਦਾ ਸੱਯਦ ਜ਼ਿੰਦਾ ਨੇ ਜੰਨਤ ਪੇ ਤਕਸੀਮ ਕਰ ਦੇ ਤੇਰਾ ਹਿੱਸਾ ਲੈਣਾ ਮੇਰੇ ਨਾਲ ਗੁਰਕਾ ਪਾ ਜ਼ਿੰਦਾ ਮੈਨੂੰ ਬੁਰਕੇ ਪਾਇਆ ਮੈਂ ਬਤੂਲ ਦੇ ਵਾਲ ਖੁੱਲੇ ਹਾਜੀ ਬੈਠੀ ਮੇਰੀਆਂ ਦੂਰੇ ਰੁਲ ਗਈਆਂ ਉਹ ਮੇਰੇ ਯਕੀਨ ਰੁਲ ਗਿਆ ਮੇਰੇ ਬਚੜੇ ਮਾਤਮ ਕਿਤੇ ਕਰ ਲਿਆ ਸਹੀ ਹੈ
ਤੇ ਖੜਾ ਮੈਂ ਸਹੀ ਸਾਂ ਮੈਂ ਅੱਜ ਤੱਕ ਕੋਈ ਸਿੱਖੀ ਨਹੀਂ ਕੀਤੀ ਨਾ ਕਦੇ ਗੱਲੇ ਨੂੰ ਚਾਹੇ ਇਹ ਰਿਸਕ ਹੈ ਕਿ ਮੈਂ ਤੁਹਾਡੀਆਂ ਦੀਆਂ ਦੀ ਜੁੱਤੀ ਦੇ ਸਕਦਾ ਅਸਾਂ ਕੋਈ ਸੰਕਾਰ ਨਹੀਂ ਮੈਂ ਆਪ ਅਦਾਦਾਰ ਤੇ ਮਾਤਮਾ ਮੈਨੂੰ ਪਤਾ ਹੁੰਦਾ ਜੋ ਅਦਾਦਾਰੀ ਕਿਆ ਹੈ ਜਿਹਨਾਂ ਦਾ ਕੁਝ ਨਹੀਂ ਲੱਗਾ ਉਹਨੂੰ ਕਿਆ ਪਤਾ ਜੋ ਕਿਵੇਂ ਹੋਏਗੀ ਕਿਬਲਾ ਸਾਹਿਬ ਸਾਹਿਬ ਚੱਲੇ ਜਿਹਨਾਂ ਦੀ ਸਿਫਾਰਿਸ਼ ਕੀਤੀ ਆ ਛੋਟਾ ਬਿਮਾਰ ਵੱਡਾ ਤੇ ਕੁਟੜਾ ਜਗਾ ਆਵਾਜ਼ ਦੇ ਤੂੰ ਮੇਰੇ ਨਾਲ ਜੁੜ ਤੂੰ ਮਾਂ ਬਣ ਕੇ ਜੁੜ ਲਗਾ ਇਹ ਦੁਨੀਆਂ ਸੁਖੀ ਹੋਈਆਂ ਇੱਕ ਨੂੰ ਤੂੰ ਚਾਹ ਇੱਕ ਨੂੰ ਮੈਂ ਚੰਦ ਇਹ ਬੇਣੀ ਬਣ ਕੇ ਜੁੜ ਲਗਾ ਮਸ਼ਕੂਰ ਇਰਾਦਾ ਕੀਤਾ ਜੋ ਧੀਆਂ ਨੂੰ ਚਾਹਾਂ ਕਿਬਲਾ ਮੇਰੇ ਲਿਖਿਆ ਹੈ ਧੀਆਂ ਨੂੰ ਚਾਹਾਂ ਧੀਆਂ ਨਿੰਦਰ ਚ ਕੋਈ ਨਾ ਹੈ ਉੱਠੀ ਦੀਆਂ ਲਗੀਆਂ ਆਈਆਂ ਉਹਦੇ ਮੂੰਹ ਹੱਥ ਬਣ ਕੇ ਦਿਲ ਬਾਬਾ ਚਾਹ ਕੇ ਤੂੰ ਦਿਨ ਮੈਂ ਆਲਮ ਇੱਕ ਸੈਦ ਬਿਮਾਰ ਤੂੰ ਸਭ ਮੇਰੀ ਬਣ ਕੇ ਮੂੰਹ ਲਗਾਉਣਾ ਮੂੰਹ ਤੇ ਮਾਤਮ ਕਰ ਤੇਰੀ ਬਾਬਾ ਇਨਸਾਫ ਨਾ ਦੱਸਾ ਅੱਜ ਮੇਰੀਆਂ ਸਦੀਆਂ ਫੇਰੀਆਂ ਪਤਾ ਲੱਗਿਆ ਸਾਡੇ ਚਵੀ ਕਰਨੀਆਂ ਕਰੇਗੀਆਂ ਮਤਾਂ ਗਰੀਬ ਨੂੰ ਮਾਂ ਨਹੀਂ
میں تاری ماں دی کنیز ہاں سید ابان یہ کنیز ابان آج سکی ماں بان کے میرے پھر آج گا دے دیکھ کے دیا شہزادا تو کل ماں کی پیار کرے سید دا روپی بھول گئی ہے شہر جا کے سانو پیار ملے سن ماں پیار بھول گئے تو میرے برا دسا سولی چپا تو بچنا دسا تیریا دیا برا دس دے تیری جنت دا میں تیرے کو پتھر دا دل ہے مشکور دے گھر والی اٹھی کھڑی ہے چھوٹے شرارے دسا سولی پاس چکدی چکدی ونگڑے والا تے بس دے کے دے جاگ نہ ملے نا یہی شہزادہ بولے کوئی نہیں دیا ہاتھ بان کے دیا ساتھ جارا بے سد رہنی ہے ایک بھین سدہ پہنچا ہے بھئی کھبا چاہا ہے تلیے تے بہت سر سدے حکر مار کے رنے ٹھیک ہے بھیرین نگر آئیے نی دوے ہاتھ بنا کے دانگا مارے آئیے اور دیدہ بابا مارے گئے اور بچنے رول گئے وڈا
ਕਹਿੰਦਾ ਛੋਟੇ ਦਿਨ ਮੂੰਹ ਤੇ ਹੱਥ ਦੇ ਕੇ ਕਹਿੰਦਾ ਨਾ ਦੱਸੀ ਛੋਟੇ ਰੋ ਕਹਿੰਦਾ ਦੱਸਾ ਜਾ ਮੈਂ ਤਾਂ ਅੰਮਾ ਦੀ ਵਾਕਿਫ ਹੋ ਗਈ ਵੱਡਾ ਸ਼ਾਹਜ਼ਾਦਾ ਦੇਖ ਕੇ ਕਹਿੰਦਾ ਮਾਈ ਅਲੀ ਕੋ ਜਾਣਦੀ ਆ ਹਾਂ ਸ਼ਾਹਜ਼ਾਦਾ ਸਾਡੇ ਮੁਲਕ ਦਾ ਬਾਦਸ਼ਾਹ ਦਾ ਕੀ ਕਰੇ ਉਹਦੀਆਂ ਧੀਆਂ ਕੋ ਵੀ ਜਾਣਦੀ ਹਾਂ ਸ਼ਾਹਜ਼ਾਦਾ ਤੇ ਧੀਆਂ ਅਲੀ ਦੀਆਂ ਪਿਓ ਦੀ ਸ਼ਾਹੀ ਵਿੱਚ ਆਈਆਂ ਅਸਾਂ ਜ਼ਿਆਰਤ ਕੀਤੀ ਆਈ ਸੈਯਦ ਦੀਆਂ ਦੀ ਮਾਈ ਅਗਰ ਨਾਰਾਜ਼ ਨਾ ਹੋਵੇ ਤੇ ਉਹਨਾਂ ਦੇ ਨਾਂ ਦੱਸਾ ਇਹ ਨਾਂ ਚਾਹੀਦੀ ਆਈਏ ਜਿਹੜੇ ਵੇਲੇ ਇਹਨਾਂ ਦੀ ਮਾਂ ਦਾ ਨਾਮ ਆਇਆ ਸੈਯਦ ਰੁਕਈਏ ਦੇ ਪੁੱਤਰ ਮੁਸਲਿਮ ਦੇ ਯਤੀਮ ਆਏ ਅੱਬਾਸ ਦੇ ਬੜੇ ਦੇ ਆਏ ਦੇਖ ਕੇ ਨਹੀਂ ਲਿਆ ਘਬਰਾਓ ਨਹੀਂ ਜਿਹਦੀ ਮਿਹਰਬਾਨੀ ਆ ਨਾ ਤੁਹਾਡੀ ਮਾਂ ਦੀ ਗਲੀ ਰਹਿ ਚੁੱਕੀ ਹੈ ਮੈਂ ਉਮੀਦ ਫਰ ਪਈ ਤਕਮਾਲ ਨੂੰ ਜ਼ਿੰਦਾ ਪਹੁੰਚਿਆ ਸੀ ਘਰ ਕਿਨਾਈ ਜ਼ਾਕਿਰ ਪੜ੍ਹਦੇ ਰਹਿੰਦੇ ਕੋ ਸ਼ਾਕਰ ਤਬੀ ਕੀਤੀ ਇਸ ਨਹੀਂ ਇਤਨਾ ਟਾਈਮ ਹੀ ਨਹੀਂ ਘਰ ਲੈ ਕੇ ਸਿਰਫ ਖਾਣਾ ਖਵਾਇਆ ਸੀ ਅੰਧਾਰੇ ਕਮਰੇ ਚ ਮਾਈ ਬਣਾਇਆ ਸੀ ਤੇ ਹੱਥ ਬੰਦ ਕਿਆ ਦੀ ਮਾਂ ਮੇਰ ਪਵਰੇ ਨੂੰ ਸ਼ਿਕਵਾ ਮੁਕਰ ਜੋ ਬਾਣੀ ਸਭ ਅੰਧਾਰੇ ਕਮਰੇ ਚ ਬਣਾਇਆ ਮੈਂ ਇਸ ਵਾਸਤੇ ਤੇ ਬਣਾ ਲਈ ਨਾ ਸ਼ਾਲਾ ਨਾ ਕੋ ਪਾਚ ਪਾਚ ਅਗਰ ਪਾਚ ਪਏ ਹੋਏ ਤੇ ਕੱਲ ਮੈਂ ਜ਼ਿੰਦਾ ਮਾਂ ਦੇ ਕੋਲ ਪਹੁੰਚਵਾ ਦੇ ਮਗਰ ਮਿਹਨਤ ਪਈ ਕਰੇ ਨਹੀਂ ਬੋਲਣਾ ਨਹੀਂ ਪਾਬੰਦੀਆਂ ਦੋਵੇਂ ਵੀਰਾ ਇੱਕ ਬੈਤ ਦੀ ਗੱਲ ਚ ਮੈਂ ਪਾਕਿਸਤਾਨ ਚ ਆਪ ਰਾਤ ਦਾ ਟਾਈਮ ਹੋਇਆ ਇਹ ਹਰਾਮ ਦਾ ਘੋੜਾ ਭਜਾ ਭਜਾ ਕੇ ਸਾਰਾ ਦਿਨ ਘਰ ਆਇਆ ਘਰ ਬਾਰ ਖਾਣਾ ਸਾਹਮਣੇ ਰੱਖਿਆ ਆਦਾ ਚਾਹ ਕੇ ਨਹੀਂ ਖਾਣਾ ਕਿਉਂ ਨਹੀਂ ਖਾਣਾ ਇਹ ਕਮੀਨਾ ਆਦਾ ਸਾਰਾ ਦਿਨ ਘੋੜਾ ਭਜਾਂਦਾ ਰਿਹਾ ਸ਼ਿਕਾਰ ਹੱਥ ਨਹੀਂ ਆਇਆ ਇਹ ਕੀ ਹੋਈ ਹੈ ਮੁਸਲਮਾਨ ਕਿਹੜਾ ਸ਼ਿਕਾਰ ਮੁਸਲਿਮ ਤੇ ਯਤੀਮ ਨਸ ਗਏ ਇਹ ਗਵਰਨਰ ਬੜੇ ਇਨਾਮ ਰੱਖੀ ਬੈਠਾ ਦੇਖ ਕੇ ਦੀ ਜ਼ਾਲਮ ਅਗਰ ਮਿਲ ਪਾਉਣੀ ਤੇ ਕਿਆ ਕਰੇ ਸੀ ਮੈਂ ਵੇਖੀ ਮੈਂ ਬਿਲਕੁਲ ਮਦਦ ਕਰੀ ਪੂਛ ਲੱਭ ਪਾਉਣੀ ਕੀ ਕਰੇ ਸੀ ਇਹ ਬਦਮਾਸ਼ਾ ਦਾ ਸਾਰ ਕਲਮ ਕਰੇ ਸਾ ਨਕ ਇਨਾਮ ਕਿਉਂ ਸਾ ਰੁਣੀ ਹੈ ਦੇਖ ਕੇ ਰਿਓ ਬੇਗੈਰ ਮਿਲ ਪਾਉਣੀ ਤੇ ਮੈਂ ਮਿਹਨਤ ਕਰੇ ਤੂੰ ਨਾ ਗੁਮਾਰੇ ਲਾਲਤ ਤੇ ਕੋਈ ਇਨਾਮ ਲੈਣਾ ਉਹਨਾਂ ਕੋ ਕਹਿੰਦ ਕੇ ਉਹਨਾਂ ਦੀ ਮਾਂ ਦੇ ਦਰਵਾਜ਼ੇ ਤੇ ਲੱਗਾ ਰਹਿੰਦੇ ਅਲੀ ਦੀ ਵੱਡੇ ਸਖੀ ਪਿਓ ਦੀ ਜੋ ਕੁਝ ਮਕਸਦ ਤੈਨੂੰ ਮੇਰੀ ਸਹਿਜ ਦੇ ਕੇ ਪੂਰੇ ਸੀ ਦਿਲ ਚ ਆਦੀ ਬੈਠੀ ਕਿ ਮੇਰੇ ਅੱਲਾ ਮੇਰੇ ਮਹਿਮਾਨਾਂ ਦੀ ਤੈਨੂੰ ਕਰਨ ਹੁਣ ਛੋਟੇ ਸ਼ਹਿਰਾਜ ਨੂੰ ਖਾਬ ਇੱਕ ਬਾਬੇ ਦੀ ਜ਼ਿਆਰਤ ਹੋਈਏ ਸਾਥੀਓ ਕੇ ਫਿਰ ਮੈਨੇ ਥੱਕ ਪਿਓ ਬਾਬਾ ਨਾ ਥੱਕ ਗਿਆ ਤੇਰੇ ਬਾਅਦ ਪਾਣੀ ਕੇ ਨਹੀਂ ਪਿਆ ਵੱਡਾ ਮੂੰਹ ਤੇ ਹੱਥ ਦੇ ਕੇ ਉੱਚਾ ਰੋ ਦੁਸ਼ਮਣ ਦਾ ਘਰ ਛੋਟਾ ਰੋ ਕਹਿੰਦਾ ਵੀਰ ਮੌਤ ਦਿਸਪਾ ਨਾ ਤੇ ਦੁਸ਼ਮਣ ਦੇ ਡਰ ਨਾ ਹੁੰਦੇ ਦੋਵੇਂ ਭਰਾ ਮਿੱਟੀ ਤੇ ਪੈ ਗਏ ਇੱਕ ਬੈਠ ਕੇ ਗੱਲ ਚ ਪਾਈ ਪਾਈ ਛੋਟਾ ਬੈਠ ਕਰਦਾ ਸਦਾ ਗਰੀਬ ਬਾਬਾ ਵੱਡਾ ਬੈਠ ਕਰਦਾ ਸਦਾ ਮਜ਼ਲੂਮ ਬਾਬਾ ਬੈਠ ਬੁਲੰਦ ਹੋਏ ਨੇ ਸਾਰਾ ਘਰ ਵੱਲ ਪੁੱਛਿਆ ਕਹਿੰਦੇ ਬਾਹਰ ਮੈਨੂੰ ਚਾਬੀ ਦੇ ਆਦਮੀ ਚਾਬੀ ਗੁੰਮ ਹੋ ਗਈ ਇਸ ਹਰਾਮ ਦੇ ਪੱਥਰ ਚਾਹ ਪੱਥਰ ਦੇ ਨਾਲ ਤਾਲਾ ਪੋਇਆ ਸੁਣਨ ਲਿਖਿਆ ਅੰਧਾਰਾ ਕਮਰਾ ਹੈ ਬਾਈ ਮੁਦਈਆ ਨੇ ਇਹ ਹਰਾਮ ਦਾ ਹੱਥ ਵਾਲਾ ਹੱਥ ਮਰੇ ਨੇ ਆ ਮਰੇ ਨੇ ਆ ਛੋਟੇ ਸ਼ਹਿਜ਼ਾਦੇ ਦੇ ਵਿਗੜੇ ਵਾਲਾ ਚੀਜ਼ ਉਂਗਲੀਆਂ ਫਸ ਗਈਆਂ
கமீனாத கவுனர் செய்யாத முஸ்லிம் செய்த அப்பா அந்த பிள்ளைங்க ساری رات مسلم دے یتیم تھمبے نال بیٹھے رہے اے تھوڑے سامنے تھمبا ہے ایک واری غور نال ویکھیا ہے اے تھمبا ہے اتنا نہیں میں پیر زمین تے لگے نہیں کم از کم دو یا تری فٹ کتا پلان کر کے پھدے اس این نپے اس اس حرام زادے این نہیں پکڑ کے تھمبے نال کھلا رہے میں قرآن اس میں فراوت ہر پیچھے بچس زمین دے پیر نہ لگ دے کہہ کے میں بڑا شہزاد آ جائے کیویں نہیں پی سوچا کہ امیر میں کوشش کرے گا میری تنیا زمین تے نہیں لگدی ہے صبح تے پیا ہوا ہے میں بس میں نے میری کوشش دو فراوان آزاد کی تس تھمبے کو آزاد کی تلوار چاہیے سی نیا مجھے بھائی جیسے اور میں بھی کہا اور زینہ چھومرا رکھی نہیں پانچ چھ سال سجا ہاتھ چھوٹے دیوار کھبا ہاتھ بڑے دیوار جیوے جیوے ہاتھ چہندہ گئے ہیں دوے بھراوا دی تلیے پٹی نہیں بامر مجبوری قاتل سامنے سان نکلایا چھوٹے بڑے دوڑے مکان مامے عباس بنوا ایک سال نہیں دو سال نہیں پورے پانچ سال ساری ماں دیا پکی ہوئی روٹیاں کھا ڈر میں رات نو تیری منت کی آئی اور کیا کرے نا جتنا ظلم کر نہیں میں نے تے بتائی آئی نے تے کھتائی آ پچھو جریت بنا منتا جے کرے دے حرامی منی ہے یہ کوئی نا اللہ کے ماں ہاتھ چاہنے بھی ہے ہاتھ اچھے کر کے حرامی ہاتھ چھے دیتے ہیں دوے پھر آپ پیشانی دے مور زمین دے سرے چوے چوے دے موت میں دے آئے کہ دے کوئی کے برا ہے انتا میری پریشانی بھاٹ گئی شاباش گھر والے تو ایک جنم لائی آپ نے منگائے تین مہمان گنبا لائی ظالم مہمان تو ظلم نہیں کریں گے دو روایت آئی ایک راوی آتا ہے تلوار دی جھم بھی دیئے سمار چھوڑ کس دوجہ راوی آتا ہے موہی نہیں ایدہ علاج ہویا ہے علاج دکا آتیم لے ٹوڑ گئے گلے دی رہی ہے مطینہ دی مانا رپوے اگر میرے بیوی تو میں ہوں گھنے سہسا میری بیوی سی تو مریب ہے دریا دے کنارے تے کتنا ہے ظالم والے جلدی کرو چولے نہ سمے چار سات بچہ نہ چولا پا سکتا ہے نہ رہا سکتا ہے حرامی جن پیتی ہے چھ سو دے دو دے دے نکل نکل اتوار گیا دے میں کنبا پوینڈی آئی ودے شگا دے چوچے بھلا دے چلے یہ لہا جنن نیا دلہن رو رہ کے دکھنا جے سامنے کھنوے آئے کوئی بدا نہ کرو منت پہ کرے نا چولے لہ گیا ہے بطور دوست پہ دینا دے میں صد کے بنا اے او جنالے ہیں جنہ دن حق ہے جنال اچھا ہے میرے بچہ نہ بھیڑا کولا ہے نہ ماں کے ہو نہ بابا کولا ہی
Kausen.